ਤਰਨਤਾਰਨ, ਰਈਆ, ਖਲਚੀਆਂ, ਜੰਡਿਆਲਾ ਤੋਂ ਜੇਕਰ ਅਸੀਂ ਕਰੀਏ ਖਡੂਰ ਸਾਹਿਬ ਦਾ ਰੁਖ, ਤਾਂ ਲੈ ਲਹਾਉਂਦੇ ਹਰੇ ਭਰੇ ਦਰਖਤ ਸਾਡਾ ਸਵਾਗਤ ਕਰਦੇ ਨੇ। ਦਰਅਸਲ ਇਹ ਦਰਖਤ ਉਸ ਮਿਹਨਤ ਦਾ ਨਤੀਜਾ ਨੇ ਜੋ ਬਾਬਾ ਸੇਵਾ ਸਿੰਘ ਅਤੇ ਉਹਨਾਂ ਦੇ ਸੇਵਾਦਾਰਾਂ ਵੱਲੋਂ ਕੀਤੀ ਗਈ ਹੈ। 2004 ਵਿੱਚ ਗੁਰੂ ਅਰਜਨ ਦੇਵ ਜੀ ਦੇ 500ਵੇਂ ਪ੍ਰਕਾਸ਼ ਪੁਰਬ ਤੇ ਬਾਬਾ ਜੀ ਨੇ ਵਾਤਾਵਰਣ ਨੂੰ ਬਚਾਉਣ ਦਾ ਟੀਚਾ ਮਿਥਿਆ ਸੀ ਅਤੇ ਖਡੂਰ ਸਾਹਿਬ ਨੂੰ ਜਾਣ ਵਾਲੀਆਂ 7 ਸੜਕਾਂ ਦੇ ਆਲੇ ਦੁਆਲੇ 25,600 ਪੌਦੇ ਲਾਏ ਜੋ ਅੱਜ ਰੁੱਖ ਬਣ ਚੁੱਕੇ ਨੇ। ਫਾਦਰ ਆਫ ਟਰੀਜ਼ ਕਹੇ ਜਾਣ ਵਾਲੇ ਬਾਬਾ ਸੇਵਾ ਸਿੰਘ ਜੀ ਨੂੰ ਇਸ ਨਿਸ਼ਕਾਮ ਸੇਵਾ ਲਈ ਜਿੱਥੇ 2010 ਵਿੱਚ ਪਦਮ ਸ਼੍ਰੀ ਸਨਮਾਨ ਨਾਲ ਨਵਾਜ਼ਿਆ ਗਿਆ। ਬਾਬਾ ਸੇਵਾ ਸਿੰਘ ਸਮਾਜਿਕ ਕਾਰਿਆ एवं पर्यावरण। ਉੱਥੇ ਉਹਨਾਂ ਨੂੰ ਅਜਿਹੀ ਮੁਹਿੰਮ ਹੋਰ ਸੂਬਿਆਂ ਵਿੱਚ ਸ਼ੁਰੂ ਕਰਨ ਲਈ ਵੀ ਸੱਦਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ 4 ਸੂਬਿਆਂ ਵਿੱਚ 450 ਕਿਲੋਮੀਟਰ 'ਚ 4 ਲੱਖ ਪੌਦਾ ਲਾ ਚੁੱਕੇ ਨੇ। ਵਾਕਈ ਵਾਤਾਵਰਣ ਦੇ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਅੱਜ ਲੋੜ ਹੈ ਅਜਿਹੇ ਅਗਾਂਹਵਧੂ ਸੋਚ ਵਾਲੀਆਂ ਸ਼ਖਸੀਅਤਾਂ ਦੀਆਂ ਪੈੜਾਂ ਤੇ ਚੱਲਣ ਦੀ, ਤਾਂ ਜੋ ਅਸੀਂ ਸਾਫ਼ ਸੁਥਰੀ ਧਰਤੀ ਆਉਣ ਵਾਲੀ ਪੀੜ੍ਹੀ ਨੂੰ ਦੇ ਸਕੀਏ।